कि पंजाब कांग्रेस के प्रधान राजा वड़िंग ने एक बहुत बड़ा बयान फिर दे दिता है। मेरे को किसी प्रकार की कोई जानकारी नहीं है कि अलायंस हो रहा कि नहीं हो रहा। INDA की मीटिंग होंगी है उसमें तो केजरीवाल शामिल होंगे, सगो केजरीवाल खड़गे जी के नाम से सगो सहमति भी प्रकट कर दिंदा। मैं कहना नहीं, फरवरी के अखीर तक होगी या मार्च के पहले हफ्ते हो। बार बार हूँ कह की जो मीडिया पुछता तो कवे प्रधान को कहने है कि है की कवे कांग्रेस को खत्म करने के बड़े हीले किए गए। कई बार कांग्रेस तोड़ी गई लेकिन कांग्रेस खत्म नहीं हुई, सगो इन तोड़न वाले खत्म हो गए। मीडिया के गठजुड़ के जिन्हें भी पार्टनर है सब नू पता भी जे मोदी तीसरी बारी आ गया तो उन्हें एक एक को गिण गिण बदले देने सारे खत्म कर। सारिया चीज़ों के अज कांग्रेस कितने खड़ी है, ये सारिया चीज़ों के आम आदमी पार्टी कितने खड़ी है। बैफोर्स जो कैंड सीगा तो कांड होया सी उस कमीशन की गल सी भी 63 करोड़ 65 करोड़ रुपया कमीशन राजीव गांधी ने लिया। जे ये एक कामयाब हो गए तो BJP की संकट पैदा कर दे। जे नवजोत सिंह सिद्धू के अजे ट्वीट वाले पास झाती मारी है तो यह कांग्रेस आप तो कट्ठी है नहीं, चाहे वह राजस्थान वाले पास निगाह मार लो, मध्य प्रदेश वाले पास मार लो, चाहे पंजाब वाले पास मार लो, ये आप कट्ठी होकर कदों लड़ेगी। सिद्धू को एक गल मैं कहूँगा, सिद्धू साहब गल्ला तो स्टेज पर बह के तुम बड़िया करते मोटिया मोटिया भी उत्ते आ होना चाहिए आ होना चाहिए आना, जो तुम मंत्री रहे थे अपनी मंत्रीशिप की किया एक महीने तो चुप करके बैठे हो, कोई जनतक मुद्दा दस दो तुम उठाया हो, जाने हो एक मंग पत्र राजपाल को दे के तो घर में आ जाने जाके सौ जन बाद सर आते। वो कहते हैं कि तुम जे समागम क्योंकि असी सिद्धू के हमायती हाँ सिद्धू के नेड़े हाँ तो सानू उत्थे अखों परोखे कर दिता जाता है, तो जदों ये सारा कुछ चलता है जिहड़ा तुहाडा फंक्शन है उन्दे च असी इनवाइटिड नहीं, आप तुसी कुछ करना नहीं। तो अगर असी इस वास्ते जे कुछ उपराला किया कि आपके बूटे तो इन्ने वे इन्ने बंदे इन्ना कट च खड़ा करता तुसी तो साडी हौसला अफजाई करो कि सानू तो सरकार सूबा सरकार ने भी सगो बड़िया अड़चना पाई पर फिर भी असी 7-8 हज़ार बंदा खड़ा कर दिता। बिल्कुल ठीक है, फिर ओदे उस गढ़ च जाके कीता वा सिद्धू ज़्यादा काम जो मुद्दे भी उठाए, पानी पीती के कुछ भी सरकार नू 400 करोड़ के जहाज के उत्ते 10 लाख रुपया घंटा खर्चा पैंदा उहदे सफर करदा, तू पंजाब सरकार दे खजाने तों जा रहा वा, तू भला कित्थों कर रहा है। जी तुसीं राजे वड़िंग की गल करदे हो, जदों कांग्रेस का प्रधान बनता हर जिले च उहदा गर्म जोशी नाल स्वागत हुंदा। सत श्री अकाल, मैं हाँ सुरिंदर सिंह ते तुसी वेख रहे हो नज़रिया पिउण दा वे। जी हाँ, अज नज़र रहेगी साडी पंजाब कांग्रेस ते क्योंकि पंजाब कांग्रेस दे प्रधान राजा वड़िंग ने एक बहुत वड्डा बयान फिर दे दिता है गठजोड़ नूं लैके। कहिंदे सानू हाले तक हाईकमान तो कोई इहो जिहा आदेश नहीं कि जिहड़ियां चोणां ने लोक सभा चोणां आम आदमी पार्टी नाल रल के लड़नी है। बाकी कहिंदे भी हाईकमान जिवें आदेश देगी उस तरीके असी चलांगे। तो नाल ही गल करांगे नवजोत सिंह सिद्धू की भी, क्योंकि बीते दिन ही नवजोत सिंह सिद्धू की रैली तो बाद कांग्रेस के अंदर सियासत गरमा गई है। हुण उसे ते चर्चा करन दे लई मेरे नाल मौजूद रहेंगे साडे सीनियर पत्रकार जसवीर सिंह पट्टी जी, आओ उन्हां दा स्वागत कर लैने। सत श्री अकाल पट्टी जी। शुक्रिया जी, मेरे वल्लों आप जी ते सारे श्रोतियां ते दर्शकां नूं सत श्री अकाल जी। पट्टी जी, शुरुआत पंजाब कांग्रेस के प्रधान राजा वड़िंग तो करांगे ते उन्हां दे बयान तो करांगे। आओ पहला तुहानूं सुना दिंदे आ कि राजा वड़िंग ने अज किया की, क्योंकि फिर उस तो बाद तुहाडियां टिप्पणियां भी लैणियां। साहब मेरे को किसी प्रकार की कोई जानकारी नहीं है कि अलायंस हो रहा कि नहीं हो रहा। ये मीडिया चैनल्स मगरले 6 महीने तो कह रहे हैं अलायंस हो रहा नहीं हो रहा। जब भी मेरे पास कोई इस तरह की इन्फॉर्मेशन आएगी या हाईकमांड खरगे साहब या राहुल गांधी जी मैनू कुछ आके मैनू बुला के कुछ कहेंगे तद मैं ये बारे थानू दस पावांगा। बट हजे तक सानू ये कहा गया है कि 13 दियां 13 लोक सभा सीटां की तैयारी करो, स्ट्रैटेजी बनाओ, कॉस्ट कंबीनेशन नू ध्यान रखते हुए कि सारे लोगों नू रिप्रेजेंटेशन मिलनी चाहिए है। सो और मैं काम कर रहा।
ਸੋ ਪੂਰੀ ਤਿਆਰੀ ਦੇ ਨਾਲ ਕਾਂਗਰਸ ਪਾਰਟੀ ਅੱਜ ਦੀ ਤਰੀਕ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਲੜਨ ਜਾ ਰਹੀ। ਦੇਖੋ ਇਹ ਮੇਰੇ ਸਿਸਟਮ ਤੋਂ ਬਾਹਰ ਦੀ ਗੱਲ ਹੈ, ਇਹ ਸ਼੍ਰੀਮਤੀ ਸੋਨੀਆ ਗਾਂਧੀ ਨੇ ਔਰ ਦੇਸ਼ ਦੇ ਲੋਕਾਂ ਨੇ ਔਰ ਕਾਂਗਰਸ ਪਾਰਟੀ ਦੇ ਸਮੁੱਚੇ ਲੀਡਰਾਂ ਨੇ ਫੈਸਲਾ ਕਰਨਾ ਹੈ ਜਾਂ ਸਾਰੇ ਲੋਕਾਂ ਨੇ। ਸੋ ਇਸ 'ਤੇ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰ ਸਕਦਾ। ਸੋ ਜੋ ਵੀ ਹੋਏਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਏਗਾ ਉਹ ਸਾਨੂੰ ਮਨਜ਼ੂਰ ਹੋਏਗਾ। ਪਹਿਲੀ ਵਾਰੀ ਇਸ ਤਰ੍ਹਾਂ ਦਾ ਡਿਕਟੇਟਰਸ਼ਿਪ ਦੇ ਵੱਲ ਇਹ ਦੇਸ਼ ਵੱਧ ਰਿਹਾ ਹੈ। ਹਰ ਥਾਂ 'ਤੇ ਜਿਵੇਂ ਕੋਈ ਡਿਕਟੇਟਰ ਕਰਦਾ ਹੈ ਉਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਆਦਰਨੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ, ਚੁਣੇ ਹੋਏ ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ, ਇਹ ਤਾਂ ਸੁਣਿਆ ਸੀ ਕਿ 2 ਸੰਸਦਾਂ ਨੂੰ ਸਸਪੈਂਡ ਕਰਤਾ, 3 ਨੂੰ ਕਰਤਾ, 4 ਨੂੰ ਕਰਤਾ, ਪਰ ਪਹਿਲੀ ਵਾਰੀ ਇਸ ਤਰ੍ਹਾਂ ਕਿ ਸਾਰੀ ਸਮੁੱਚੀ ਓਪੋਜੀਸ਼ਨ ਨੂੰ ਬਾਹਰ ਹੀ ਕੱਢਤਾ। ਇਸ ਤੋਂ ਚੰਗਾ ਇਹ ਤਾਂ ਫਿਰ ਇਲੈਕਸ਼ਨ ਹੀ ਨਾ ਕਰਾਉਣ, ਸਾਨੂੰ ਸੰਸਦ ਬੁਲਾਉਣ ਹੀ ਨਾ, ਜੋ ਮਰਜ਼ੀ ਫੈਸਲੇ ਕਰ ਲੈਣ, ਕਿਉਂਕਿ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ। ਸਭ ਤੋਂ ਭਾਰਤ ਦੀ ਮਿਸਾਲ ਦਿੱਤੀ ਜਾਂਦੀ ਹੈ ਪੂਰੇ ਦੁਨੀਆ ਭਰ ਦੇ ਵਿੱਚ। ਬਿਲਕੁਲ ਪੱਟੀ ਜੀ, ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਰਾਜਾ ਵੜਿੰਗ ਸਾਫ਼ ਕਹਿੰਦੇ ਹੋਏ ਨਜ਼ਰ ਆਏ ਕਿ 13 ਦੀਆਂ 13 ਸੀਟਾਂ 'ਤੇ ਅਸੀਂ ਲੜਾਂਗੇ। ਹਾਲੇ ਤੱਕ ਉੱਤੋਂ ਤਾਂ ਕੋਈ ਹਦਾਇਤ ਨਹੀਂ ਆਈ, ਬਾਕੀ ਕਹਿੰਦੇ ਸਿਰਫ ਮੀਡੀਆ ਦੇ ਵਿੱਚ ਹੀ ਚਰਚਾ ਹੈ। ਤੁਹਾਨੂੰ ਲੱਗਦਾ ਕਿ ਸਿਰਫ ਮੀਡੀਆ ਦੇ ਵਿੱਚ ਹੀ ਚਰਚਾ? ਰਾਜਾ ਵੜਿੰਗ ਜੀ ਨੇ ਕਦੀ ਚਰਚਾ ਹੀ ਨਹੀਂ ਕੀਤੀ ਹੋਣੀ ਇਸ 'ਤੇ ਵੀ ਕਿਵੇਂ ਲੜਨਾ, ਕਿਸ ਤਰੀਕੇ ਨਾਲ, ਕਿ ਇਕੱਠੇ ਲੜਨਾ ਕਿ ਨਹੀਂ ਲੜਨਾ? ਕਿਉਂਕਿ ਅੱਜ ਦੀ ਗੱਲ ਕਰੀਏ, ਅੱਜ ਜਿਹੜੀ INDA ਦੀ ਮੀਟਿੰਗ ਹੁੰਦੀ ਹੈ ਉਹਦੇ 'ਚ ਤਾਂ ਕੇਜਰੀਵਾਲ ਸ਼ਾਮਲ ਹੁੰਦੇ, ਸਗੋਂ ਕੇਜਰੀਵਾਲ ਖੜਗੇ ਜੀ ਦੇ ਨਾਮ 'ਤੇ ਸਗੋਂ ਸਹਿਮਤੀ ਵੀ ਪ੍ਰਗਟ ਕਰ ਦਿੰਦੇ ਨੇ ਜੀ। ਜਿੱਥੋਂ ਤੱਕ ਇਸ ਅਲਾਇੰਸ ਦੀ ਗੱਲ ਆ ਤਾਂ ਉਹਨਾਂ ਕੱਲ੍ਹ ਦੀ ਮੀਟਿੰਗ 'ਚ ਵੀ ਕਹਿ ਦਿੱਤਾ ਵੀ ਅਸੀਂ ਆਪਣੇ ਉਮੀਦਵਾਰਾਂ ਦੀ ਸੂਚੀ ਇਸ ਜਨਵਰੀ ਦੇ ਅਖੀਰ ਤੱਕ ਹੋਏਗੀ। ਮੈਂ ਕਹਿੰਦਾ ਨਹੀਂ, ਫਰਵਰੀ ਦੇ ਅਖੀਰ ਤੱਕ ਹੋਏਗੀ ਜਾਂ ਮਾਰਚ ਦੇ ਪਹਿਲੇ ਹਫ਼ਤੇ ਹੋਏਗੀ। ਉਹਦਾ ਕਾਰਨ, ਜੇ ਕਿਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਅੱਜ ਅਲਾਇੰਸ ਆਪਣਾ ਐਲਾਨ ਕਰ ਦਿੰਦੀ ਆ ਤਾਂ ਵਿਰੋਧੀ ਧਿਰ ਨੂੰ ਉਹਦਾ ਬੈਨੀਫਿਟ ਮਿਲੇਗਾ। ਉਹ 'ਚ ਕਾਂਗਰਸੀ ਅਕਾਲੀ ਵੀ ਮਜ਼ਬੂਤ ਹੋਣਗੇ ਅਤੇ ਬੀਜੇਪੀ ਨੂੰ ਮਜ਼ਬੂਤੀ ਮਿਲੇਗੀ, ਜਿਹੜੀ 3 ਸੀਟਾਂ ਆਮ ਤੌਰ 'ਤੇ ਲੜਦੀ ਹੈ ਅਤੇ 2 ਆਮ ਤੌਰ 'ਤੇ ਜਿੱਤ ਵੀ ਜਾਂਦੀ ਹੈ। ਹੁਣ ਇਹਦੇ ਵਿੱਚ ਇਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਵਾਰ ਵਾਰ, ਹੁਣ ਕਹਿਣ ਕੀ, ਜਦੋਂ ਮੀਡੀਆ ਪੁੱਛਦਾ ਤਾਂ ਉਹ ਕਵੇ ਪ੍ਰਧਾਨ ਕੋਲ ਕਹਿਣ ਨੂੰ ਹੈ ਕੀ ਹੈ, ਕੀ ਕਵੇ ਉਹ? ਅੱਜ ਉਹਨਾਂ ਗੋਲਮੋਲ ਜਵਾਬ ਦਿੱਤਾ ਵੀ ਸਾਨੂੰ ਅਜੇ ਹਾਈ ਕਮਾਂਡ ਤੋਂ ਐਸੋ ਦਾ ਕੋਈ ਆਦੇਸ਼ ਨਹੀਂ, ਅਸੀਂ 13 ਦੀਆਂ 13 ਸੀਟਾਂ 'ਤੇ ਤਿਆਰੀ ਕਰ ਰਹੇ ਹਾਂ। ਭਾਈ, ਅਲਾਇੰਸ ਹੋਵੇ ਨਾ ਹੋਵੇ, ਤੁਹਾਡਾ ਅਲਾਇੰਸ ਹੋ ਗਿਆ ਤਾਂ ਵੀ ਤੁਹਾਨੂੰ 13 ਸੀਟਾਂ 'ਤੇ ਤਿਆਰੀ ਕਰਨੀ ਪੈਣੀ। ਫਿਰ ਇਹ ਨਹੀਂ ਵੀ ਤੁਸੀਂ ਜਿਹੜੀਆਂ 6-7 ਲੜਨੀਆਂ ਉਹ 'ਤੇ ਤੁਸੀਂ ਤਿਆਰੀ ਕਰੋ, ਬਾਕੀ ਛੱਡ ਦਿਓਗੇ। ਤਿਆਰੀ ਫਿਰ 6 'ਤੇ ਕਰਨੀ ਪੈਣੀ ਆ, 13  'ਤੇ ਕਰਨੀ ਪੈਣੀ ਆ। ਇਸ ਕਰਕੇ ਉਹਨਾਂ ਦੇ ਕੋਲ ਇਸ ਤੋਂ ਜਵਾਬ ਤੋਂ ਸਿਵਾਏ ਕੋਈ ਜਵਾਬ ਨਹੀਂ ਰਹੇਗਾ। ਜਿਹੜਾ ਜਵਾਬ ਦੇ ਰਹੇ ਉਹ ਜਵਾਬ ਬਿਲਕੁਲ ਠੀਕ ਦੇ ਰਹੇ ਆ। ਅਲਾਇੰਸ ਜਿਹੜਾ ਜੋ ਮੈਂ ਮਹਿਸੂਸ ਕਰਦਾ ਉਹ ਫਰਵਰੀ ਦੇ ਅਖੀਰ ਜਾਂ ਮਾਰਚ ਦੇ ਪਹਿਲੇ ਹਫ਼ਤੇ ਤੱਕ ਪੂਰੇ ਡਿਕਲੇਅਰ ਹੋ ਜਾਏਗਾ ਵੀ ਕਿਹਦਾ ਅਲਾਇੰਸ ਕਿਹਦੇ ਨਾਲ ਹੁੰਦਾ ਵਾ। ਇਸ ਕਰਕੇ ਮੈਂ ਇਹ ਮਹਿਸੂਸ ਕਰਦਾ ਵਾ ਵੀ ਜੋ ਉਹ ਕਰ ਰਹੇ ਉਹ ਸਿਆਸੀ ਤੌਰ 'ਤੇ ਬਿਲਕੁਲ ਠੀਕ ਕਰ ਰਹੇ। ਅਤੇ ਤੁਹਾਨੂੰ ਪਤਾ ਹੋਏਗਾ ਸੁਨੀਲ ਜਾਖੜ ਨੇ ਅੱਜ ਕੀ ਕਿਹਾ। ਸੁਨੀਲ ਜਾਖੜ ਕਹਿੰਦਾ ਵੀ ਜੇ ਇਹਨਾਂ ਨੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰ ਲਿਆ ਤੇ ਆਮ ਆਦਮੀ ਕਾਂਗਰਸ ਜਿਹੜੀ 2027 ਤੱਕ ਖਤਮ ਹੋ ਜਾਏਗੀ। ਆਖਿਰਕਾਰ ਤੁਸੀਂ ਕਾਂਗਰਸ 'ਚ ਰਹੇ ਹੋ, ਕਾਂਗਰਸ ਨੂੰ ਖਤਮ ਕਰਨ ਦੇ ਬੜੇ ਹੀਲੇ ਕੀਤੇ ਗਏ, ਕਈ ਵਾਰੀ ਕਾਂਗਰਸ ਤੋੜੀ ਗਈ ਲੇਕਿਨ ਕਾਂਗਰਸ ਖਤਮ ਨਹੀਂ ਹੋਈ, ਸਗੋਂ ਇਹਨੂੰ ਤੋੜਨ ਵਾਲੇ ਖਤਮ ਹੋ ਗਏ। ਇਸ ਕਰਕੇ ਕਾਂਗਰਸ ਅੱਜ ਵੀ ਸਟਰੋਂਗ ਆ। ਕਾਂਗਰਸ ਕੋਲੇ ਪਿਛਲੀਆਂ 2019 ਦੀਆਂ ਚੋਣਾਂ ਦੇ ਮੁਤਾਬਕ ਜੇ ਆਪਾਂ ਹਿਸਾਬ ਕਿਤਾਬ ਕਰ ਲਈਏ ਤੇ 12 ਕਰੋੜ ਵੋਟਰ ਆ ਅੱਜ ਵੀ। ਜੇ ਇਹਨਾਂ ਵੋਟਰਾਂ ਦੇ ਵਿੱਚ 2-3 ਕਰੋੜ ਵੀ ਵਾਧਾ ਹੁੰਦਾ ਤੇ ਉਹ ਹਾਕਮ ਧਿਰ ਲਈ ਸਿਰਦਰਦੀ ਪੈਦਾ ਕਰ ਸਕਦੇ ਆ। ਅੱਜ ਹਾਕਮ ਧਿਰ ਲਾਜਵਾਬ ਕਿਉਂ ਹੁੰਦਾ ਜਾ ਰਿਹਾ ਵਾ, ਇਸੇ ਕਰਕੇ ਹੋ ਜਾ ਰਿਹਾ। ਤੇ ਦੂਜੇ ਪਾਸੇ ਇੰਡੀਆ ਦੇ ਗਠਜੋੜ ਦੇ ਜਿੰਨੇ ਵੀ ਪਾਰਟਨਰ ਹੈ ਸਭ ਨੂੰ ਪਤਾ ਵੀ ਜੇ ਮੋਦੀ ਤੀਸਰੀ ਵਾਰੀ ਆ ਗਿਆ ਤਾਂ ਉਹਨੇ ਇੱਕ ਕੋਲੋਂ ਗਿਣ ਬਦਲੇ ਜਾਣੇ ਤੇ ਸਾਰੇ ਖਤਮ ਕਰ ਦੇਣੇ। ਇਸ ਕਰਕੇ ਅਲਾਇੰਸ ਅਵਾਜ਼ ਹੋਏਗਾ, ਇਹਨਾਂ ਦੀ ਗਿਣਤੀ ਵੀ ਵੱਧ ਸਕਦੀ, 28-29 ਵੀ ਹੋ ਸਕਦੀ ਹੈ, 30 ਵੀ ਹੋ ਸਕਦੀ ਆ। ਅਲਾਇੰਸ ਹੋਏਗਾ, ਪੰਜਾਬ 'ਚ ਹੋਏਗਾ ਅਤੇ ਬਾਹਰ ਵੀ ਹੋਏਗਾ। ਉਹ ਮਜਬੂਰੀ ਹੈ, ਉਹ ਕਾਂਗਰਸ ਦੀ ਮਜਬੂਰੀ ਆ। ਹੁਣ ਵੇਖੋ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਪਿੱਛੇ ਪਏ ਆ,
आम आदमी पार्टी नूं लै के कौन आया सी? आरएसएस। ਜਦੋਂ ਆਰ ਐਸ ਐਸ ਲਿਆਂਦਾ ਸੀ ਉਦੋਂ ਇਸ ਖੇਤਰ ਇਸ ਕਰਕੇ ਲਿਆਂਦਾ ਸੀ ਕਿ ਉਹਨਾਂ ਦੀਆਂ ਗਿਣਤੀਆਂ ਮਿਣਤੀਆਂ ਬਹੁਤ ਹੁੰਦੀਆਂ ਵੀ ਜਿਹੜਾ ਮਿਡਲ ਕਲਾਸ ਵੋਟਰ ਆ ਉਹ ਸਾਡੇ ਬੀਜੇਪੀ ਨਾਲ ਨਹੀਂ, ਗਰੀਬ ਵੋਟਰ ਨੂੰ ਅਸੀਂ ਧੱਕੇ ਨਾਲ ਲੈ ਸਕਦੇ ਹਾਂ, ਪੈਸੇ ਦੇ ਕੇ ਲਿਆ ਸਕਦੇ ਹਾਂ, ਲਾਸ਼ ਦੇ ਕੇ ਲਿਆ ਸਕਦੇ ਹਾਂ, ਅਤੇ ਅਪਰ ਕਲਾਸ ਵੋਟਰ ਸਾਡੇ ਨਾਲ ਆ, ਮਿਡਲ ਸਾਡੇ ਨਾਲ ਨਹੀਂ। ਮਿਡਲ ਨੂੰ ਨਾਲ ਜੋੜਨ ਵਾਸਤੇ ਉਹਨਾਂ ਨੇ ਬਕਾਇਦਾ ਤੌਰ 'ਤੇ ਆਮ ਆਦਮੀ ਪਾਰਟੀ ਆਜ਼ਾਦ ਕੀਤੀ, ਅਤੇ ਜਿਹੜੀ ਭਾਸ਼ਾ ਮੋਦੀ ਸਾਹਿਬ ਬੋਲਦੇ ਹੁੰਦੇ ਸੀ ਵੀ ਕਾਂਗਰਸ ਮੁਕਤ ਭਾਰਤ, ਉਹੀ ਭਾਸ਼ਾ ਕੇਜਰੀਵਾਲ ਸਾਹਿਬ ਬੋਲਦੇ ਸੀਗੇ। ਜਦੋਂ ਉਹਨਾਂ ਨੇ ਮਹਿਸੂਸ ਕਰ ਲਿਆ, ਭਾਜਪਾ ਨੇ ਅਤੇ ਆਮ ਆਦਮੀ ਆਰਐਸ ਨੇ ਮਹਿਸੂਸ ਕਰ ਲਿਆ ਵੀ ਜਿਹੜੀ ਮਿਡਲ ਕਲਾਸ ਉਹ ਵੀ ਸਾਡਾ ਸਾਥ ਦੇ ਰਹੀ ਆ, ਉਹਨਾਂ ਕਿਹਾ ਫਿਰ ਆਮ ਆਦਮੀ ਪਾਰਟੀ ਰੱਖਣਾ ਕਾਹਦੇ ਵਾਸਤੇ, ਨੂੰ ਖਤਮ ਕਰੋ। ਉਦੋਂ ਤੋਂ ਉਹਨੂੰ ਖਤਮ ਕਰਨ ਤੁਲੇ, ਅਤੇ ਕੱਲ੍ਹ ਜਿਹੜੀ ਆਤਸ਼ੀ ਇਹਨਾਂ ਦੀ ਮੰਤਰੀ ਆ ਉਹਨੇ ਕਹਿ ਵੀ ਦਿੱਤਾ ਆਪਣੇ ਬਿਆਨ ਦੇ ਵਿੱਚ ਵੀ ਭਾਜਪਾ ਆਮ ਆਦਮੀ ਪਾਰਟੀ ਨੂੰ ਖਤਮ ਕਰਦੇ ਤੁਲੀ ਆ, ਅਤੇ ਆਮ ਆਦਮੀ ਪਾਰਟੀ ਨੇ ਜੇ ਬਦਲਣਾ ਅਤੇ ਉਹਨੂੰ ਇੰਡੀਆ ਗੱਠਜੋੜ ਦਾ ਜਿਹੜਾ ਵਾ ਹਿੱਸਾ ਬਣਨਾ ਹੀ ਪਏਗਾ। ਇਸ ਕਰਕੇ ਇੰਡੀਆ ਗੱਠਜੋੜ ਦਾ ਜਿਹੜਾ ਵਾ ਉਹ ਇੱਕ ਮਜਬੂਰੀ ਆ, ਕਿਉਂਕਿ ਉਹਨਾਂ ਨੂੰ ਸੀਟਾਂ ਚਾਹੀਦੀਆਂ ਵਾ, ਪੰਜਾਬ ਦੇ ਵਿੱਚ 13 ਅਤੇ ਇੱਕ ਚੰਡੀਗੜ੍ਹ ਦੀ 14। ਮੈਂ ਇਹ ਸੋਚਦਾ ਵੀ ਜੇ ਦੋਵੇਂ ਹਾਕਮ ਤੇ ਵਿਰੋਧੀ ਤੇਰੇ ਇਕੱਠੇ ਹੋ ਕੇ ਲੜ ਲਏ ਅਤੇ ਬਾਕੀ 14 ਚੋਂ ਕਿਸੇ ਨੂੰ ਕੁਛ ਮਿਲਦਾ ਦਿਖਾਈ ਨਹੀਂ ਦਿੰਦਾ ਅੱਜ ਦੀ ਡੇਟ ਦੇ ਵਿੱਚ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਏ, ਕਿਉਂ ਹਾਕਮ ਤੌਰ ਸਰਕਾਰੀ ਸ਼ਕਤੀ ਵੀ ਉਹਦੇ ਕੋਲ ਹੈਗੀ ਆ, ਉਹਨੇ ਸਰਕਾਰੀ ਸ਼ਕਤੀ ਦੀ ਵੀ ਯੂਜ਼ ਕਰਨੀ ਆ, ਉਹਨਾਂ ਪੁਲਿਸ ਵੀ ਕਰਨੀ ਆ, ਉਹਨਾਂ ਹਰ ਪ੍ਰਕਾਰ ਦੇ ਹੱਥ ਕੰਨੇ ਵੀ ਵਰਤਣੇ ਆ, ਅਤੇ ਕਾਂਗਰਸ ਕੋਲ ਅਤੇ ਆਪਣਾ ਜਿਹੜਾ ਵੋਟ ਬੈਂਕ ਉਹ ਹੈਗਾ ਹੀ ਹੈਗਾ ਵਾ, ਉਹ ਵੋਟ ਬੈਂਕ ਉਹਦਾ ਕਿਤੇ ਨਾ ਗਿਆ ਅਤੇ ਨਾ ਜਾਣਾ ਜੀ। ਜੀ ਬਿਲਕੁਲ ਪੱਟੀ ਜੀ, ਪਰ ਆਖਿਰਕਾਰ ਉਹ ਤਾਂ ਦਾਅਵਾ ਜਿਵੇਂ ਇਹ ਅੱਜ ਕਿਹਾ ਵੀ ਜਨਵਰੀ ਦੇ ਆਖਿਰ ਤੱਕ ਹੋ ਜਾਏਗਾ, ਤੁਸੀਂ ਕਹਿੰਦੇ ਹੋ ਫਰਵਰੀ ਦੇ ਆਖਿਰ ਤੱਕ ਹੋ ਜਾਏ ਸੀਟਾਂ ਦਾ ਨਿਪਟਾਰਾ, ਤਾਂ ਬਹੁਤ ਵੱਡੀ ਗੱਲ ਹੈ, ਪਰ ਕੀ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਅੱਜ ਕਾਂਗਰਸ ਕਿੱਥੇ ਖੜ੍ਹੀ ਹੈ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਆਮ ਆਦਮੀ ਪਾਰਟੀ ਕਿੱਥੇ ਖੜ੍ਹੀ ਹੈ? ਜਿਹੜੀ ਗਲਤੀ ਬਕਾਇਦਾ ਤੌਰ 'ਤੇ ਅੱਜ ਦੀ ਡੇਟ ਦੇ ਵਿੱਚ ਬੀਜੇਪੀ ਨੇ ਕੀਤੀ ਹੈ, ਉਹਨਾਂ ਗਲਤੀ ਕਿਹਦੇ ਕਹਿਣ 'ਤੇ ਪਤਾ ਮੈਨੂੰ ਨਹੀਂ ਪਤਾ, ਜਿਹੜੇ ਇਹਨਾਂ ਨੇ ਇੱਕ ਇੱਕ ਕਰਕੇ 144 ਦੇ ਕਰੀਬ ਮੈਂਬਰ ਸਸਪੈਂਡ ਕਰ ਦਿੱਤੇ ਨੇ ਵਿਰੋਧੀ ਦਲ ਦੇ। ਤੁਹਾਨੂੰ ਪਤਾ ਇਸ ਤੋਂ ਪਹਿਲਾਂ 1999 ਦੇ ਵਿੱਚ ਜਦੋਂ ਰਾਜੀਵ ਗਾਂਧੀ ਦੀ ਸਰਕਾਰ ਸੀਗੀ, ਅਤੇ ਰਾਜੀਵ ਗਾਂਧੀ ਦੀ ਸਰਕਾਰ ਦੇ ਟਾਈਮ 'ਤੇ ਬੈਫੋਰਸ ਜਿਹੜਾ ਕਾਂਡ ਸੀਗਾ, ਤੋਪ ਕਾਂਡ ਹੋਇਆ ਸੀ, ਉਹਦੇ ਵਿੱਚ ਕਮਿਸ਼ਨ ਦੀ ਗੱਲ ਸੀ ਵੀ 63 ਕਰੋੜ ਰੁਪਇਆ ਕਮਿਸ਼ਨ ਰਾਜੀਵ ਗਾਂਧੀ ਨੇ ਲਿਆ, ਉਸ ਕਮਿਸ਼ਨ ਨੂੰ ਲੈ ਕੇ ਰੌਲਾ ਪਿਆ ਸੀ, ਅਤੇ ਉਦੋਂ ਕਾਂਗਰਸ ਨੇ ਬਕਾਇਦਾ ਤੌਰ 'ਤੇ ਇੱਕ ਥੰਮਸ ਅਪ ਮਜੋਰਟੀ ਜਿੱਤੀ ਸੀ, 543 ਦੇ ਵਿੱਚੋਂ 400 ਤੋਂ ਉੱਪਰ ਸੀਟਾਂ ਲੈ ਕੇ ਜਿੱਤੀ ਸੀ ਕਾਂਗਰਸ 1984 ਦੇ ਵਿੱਚ। ਇਹਨਾਂ ਨੇ 63 MP ਸਸਪੈਂਡ ਕੀਤੇ ਸੀ ਉਦੋਂ, 63 MP ਜਦੋਂ ਬੈਫਰਸ ਕਾਂਡ ਦਾ ਕੇਸ ਸੀਗਾ, ਲੇਕਿਨ ਬੀਜੇਪੀ ਨੇ ਇੰਤਹਾ ਕਰਤੀ, ਅਤੇ ਜਦੋਂ ਇਹਨਾਂ 63 ਸਸਪੈਂਡ ਕੀਤੇ ਸੀ, ਮੁੜ ਕੇ ਬਾਅਦ 'ਚ ਹੋਇਆ ਕੀ ਸੀਗਾ, ਬੀਪੀ ਸਿੰਘ ਦੀ ਸਰਕਾਰ ਬਣ ਗਈ ਸੀ, ਗੱਠਜੋੜ ਦੀ ਸਰਕਾਰ ਬਣ ਗਈ ਸੀ, ਜਿਹੜੀ ਕਾਂਗਰਸ 400 ਤੋਂ ਵੱਧ ਸੀਟਾਂ ਲੈ ਕੇ ਜਿੱਤੀ ਸੀਗੀ ਉਹ ਬਿਲਕੁਲ ਹਾਸ਼ੇ 'ਤੇ ਚਲੀ ਗਈ ਸੀ। ਹੁਣ ਇਸੇ ਤਰ੍ਹਾਂ ਵੇਖੋ 2003-04 ਦੇ ਵਿੱਚ, ਜਦੋਂ 2003 'ਚ ਚੋਣਾਂ ਹੁੰਦੀਆਂ ਨੇ, ਆਹ 3 ਸਟੇਟਾਂ ਜਿੱਤੀਆਂ ਜਿਹੜੀਆਂ ਨੇ, ਇੱਥੋਂ ਬੀਜੇਪੀ ਜਿਹੜੀ ਆ ਜਿੱਤਦੀ ਹੈ, ਲੇਕਿਨ 2004 ਦੇ ਵਿੱਚ ਉਹ ਚੋਣਾਂ ਪਾਰਲੀਮੈਂਟ ਦੀਆਂ ਹਾਰ ਜਾਂਦੀ ਹੈ। ਜੇ ਪਿਛਲੇ ਇਤਿਹਾਸ ਨੂੰ ਫਰੋਲੀਏ ਤੇ ਵਾਰ ਵਾਰ ਗਲਤੀ ਜਿਹੜੀ ਬੀਜੇਪੀ ਕਰ ਰਹੀ ਆ, ਅੱਜ ਉਹਨਾਂ ਨੇ 143 ਦੇ ਕਰੀਬ ਜਿਹੜੇ ਸੰਸਦ ਮੈਂਬਰ ਸਸਪੈਂਡ ਕਰਕੇ ਇੱਕ ਹਿਸਾਬ ਨਾਲ ਵਿਰੋਧੀ ਧਿਰ ਨੂੰ ਮਜ਼ਬੂਤ ਕੀਤਾ, ਉਹਦੇ ਨਾਲ ਵਿਰੋਧੀ ਧਿਰ 'ਚ ਏਕਤਾ ਹੋਰ ਮਜ਼ਬੂਤ ਹੋਈ ਆ। ਇਹ ਉਹਨਾਂ ਦੇ ਐਡਵਾਈਜ਼ਰ ਕਿਹੜੇ ਨੇ ਕੌਣ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਲੇਕਿਨ ਮੈਂ ਇਹ ਵਿਖਾਊਂਗਾ ਵੀ ਇਸ ਵੇਲੇ ਸਾਰੀਆਂ ਪਾਰਟੀਆਂ, ਕਿਉਂ ਸਾਰੀਆਂ ਪਾਰਟੀਆਂ ਚਾਹੁੰਦੀਆਂ ਵੀ ਕਾਂਗ ਜਿਹੜੀਆਂ 400 ਸੀਟਾਂ 'ਤੇ 1x1 ਇੱਕ ਦੇ ਸਾਹਮਣੇ ਇੱਕ ਉਮੀਦਵਾਰ ਖੜ੍ਹਾ ਕੀਤਾ ਜਾਵੇ। ਜੇ ਇਹਦੇ ਵਿੱਚ ਇਹ ਕਾਮਯਾਬ ਹੋ ਗਏ ਤਾਂ ਬੀਜੇਪੀ ਲਈ ਸੰਕਟ ਪੈਦਾ ਕਰ ਦੇਣਗੇ। ਦਿੱਲੀ ਦੇ ਵਿੱਚ ਜੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਇਕੱਠੇ ਹੁੰਦੇ ਤਾਂ ਵੀ ਸੰਕਟ ਪੈਦਾ ਇਹਨਾਂ ਵਾਸਤੇ ਹੋਊਗਾ।
पर पट्टी जी आपां हले गल कर रहे हैं जे कांग्रेस किसी होर नाल कट्ठी हुंदी है, पर जे नवजोत सिंह सिद्धू दे अज दे ट्वीट वाले पासे झाती मारी है तां इह कांग्रेस आपस आप तां कट्ठी है नहीं, चाहे वह राजस्थान वाले पासे निगाह मार लो, मध्य प्रदेश वाले पासे मार लो, चाहे पंजाब वाले पासे मार लो, यह आप कट्ठी होकर कदों लड़ेगी? मैं तुहानू उही दसदा जी, तुहानू इस गल का पता होएगा जिहड़ी अंग्रेज इन्हां दी पॉलिसी कांग्रेस की वह अंग्रेजों की पॉलिसी है डिवाइड एंड रूल वाली। हर स्टेट दे विच ए दो तीन धड़े रखते रखते है, जे एक धड़ा खराब करे तो दूजे को थोड़ी जी उंगल दे दौ भी तू तकड़ा हो जा, आप दूजा सीधा हो जाऊगा। हिमाचल दे विच इन्हां एक तजर्बा किया सीगा भी मुख्यमंत्री जिहड़ा सी ताकत उन्हूं देती सारी धड़े सारे बिठाते, तो मुड़ के उन्हें अखां विखाउणियां शुरू करतियां सी केंद्र नूं, ते फिर बकायदा तौर पर इन्हां नूं उहदे पर कुतरने पए सी। ਇਹ ਪਾਲਸੀ ਉਹਨਾਂ ਦੀ। ਦੂਸਰੀ ਚੀਜ਼, ਨਵਜੋਤ ਸਿੰਘ ਸਿੱਧੂ ਦੇ ਸਾਥੀ ਇਹ ਗੱਲ ਕਹਿੰਦੇ ਬਾਜਵਾ ਸਾਹਿਬ ਤੁਸੀਂ ਬਿਲਕੁਲ ਠੀਕ ਕਹਿ ਰਹੇ ਵੀ ਸਾਨੂੰ ਵੱਖਰਾ ਖਾੜਾ ਨਹੀਂ ਲਾਉਣਾ ਚਾਹੀਦਾ, ਲੇਕਿਨ ਸਾਨੂੰ ਇਹ ਦੱਸੋ ਜਦੋਂ ਤੁਸੀਂ ਕੋਈ ਸਰਕਾਰੀ ਸਮਾਗਮ ਕਰਦੇ ਸਾਨੂੰ ਕਦੀ ਬੁਲਾਇਆ? ਇੱਕ ਨਹੀਂ ਕਰੀਬ ਦੇ ਕਰੀਬ ਪੰਜ ਵਿਧਾਇਕ ਨੇ ਸਾਬਕਾ ਵਿਧਾਇਕ ਜਿਹੜੇ ਇਹ ਗੱਲ ਕਹਿੰਦੇ ਨੇ, ਸਾਨੂੰ ਕਦੀ ਬੁਲਾਇਆ ਤੁਸੀਂ? ਦੂਸਰੀ ਚੀਜ਼, ਜੇ ਅਸੀਂ ਸਰਕਾਰ ਦੇ ਸਾਹਮਣੇ ਇੱਕ ਅਖਾੜਾ ਲਾ ਦਿੱਤਾ, ਉਹਦੇ ਸਾਹਮਣੇ ਇੱਕ ਰੈਲੀ ਕਰ ਦਿੱਤੀ, ਅਤੇ ਉਹਦੀ ਸ਼ਕਤੀ ਦੇ ਹਿਸਾਬ ਨਾਲ ਅਸੀਂ ਬੜੇ ਪਾਵਰਫੁੱਲ ਹੋ ਕੇ ਦੇਖੋ, ਤੁਸੀਂ ਗੁਨਾਹ ਅਸੀਂ ਕੀ ਕੀਤਾ? ਅਸੀਂ ਕਾਂਗਰਸ ਦੀ ਕੀਤੀ ਹੈ ਗੱਲ ਕੀਤੀ, ਨਾ ਕਿਸੇ ਕਾਂਗਰਸ ਦੇ ਖਿਲਾਫ਼ ਬੋਲੇ। ਇਹ ਜ਼ਰੂਰ ਆ ਚੰਨੀ ਨੂੰ ਕੋਸਿਆ, ਭਾਈ ਬੱਕਰੀ ਚੋਇਆ ਕੰਮ ਨਹੀਂ ਬਣਨਾ, ਇਹ ਕੁਛ ਜਨਤਕ ਤੌਰ 'ਤੇ ਕੀਤਿਆਂ ਕੰਮ ਬਣਨਾ। ਕੈਪਟਨ ਨੂੰ ਕੋਸਿਆ, ਸੁਨੀਲ ਜਾਖੜ ਨੂੰ ਚੁੱਕਿਆ, ਕਿੰਨੇ ਕੋਸਿਆ ਉਹਨਾਂ ਉਹਦੇ ਵਿੱਚ। ਇਸ ਕਰਕੇ ਇਹ ਜੇ ਰੈਲੀ ਕੀਤੀ ਹੈ ਤਾਂ ਮੈਂ ਸੋਚਦਾ ਵੀ ਉਹਨੇ ਚੰਗਾ ਕੀਤਾ। ਇਹ ਗੱਲ ਕਹੇ ਬਾਜਵਾ ਵੀ ਤੁਸੀਂ ਚੰਗਾ ਕੀਤਾ ਜੀ ਰੈਲੀ ਕੀਤੀ ਹੈ, ਬਹੁਤ ਵਧੀਆ ਤੁਹਾਡੀ ਰਹੀ ਆ, ਲੇਕਿਨ ਜਿਹੜੇ ਪਰਸੋਂ ਤੋਂ ਆਪਾਂ ਸ਼ੁਰੂ ਕਰ ਰਹੇ ਸਰਕਾਰ ਦੇ ਖਿਲਾਫ਼ ਹਿੰਮ, ਤੁਸੀਂ ਉਹ 'ਚ ਵੀ ਸ਼ਮੂਲੀਅਤ ਕਰੋ, ਆ ਕੇ ਉਹ 'ਚ ਵੀ ਆਪਣੇ ਵਿਚਾਰ ਪ੍ਰਗਟ ਕਰੋ। ਅਤੇ ਸਿੱਧੂ ਨੂੰ ਇੱਕ ਗੱਲ ਮੈਂ ਕਹੂੰਗਾ, ਸਿੱਧੂ ਸਾਹਿਬ ਗੱਲਾਂ 'ਤੇ ਸਟੇਜ 'ਤੇ ਬਹਿ ਕੇ ਤੁਸੀਂ ਬੜੀਆਂ ਕਰਦੇ ਮੋਟੀਆਂ ਮੋਟੀਆਂ ਵੀ ਉੱਥੇ ਆਹ ਹੋਣਾ ਚਾਹੀਦਾ ਅਤੇ ਆਹ ਹੋਣਾ ਚਾਹੀਦਾ, ਆਹ ਹੋਣਾ। ਜੇ ਤੁਸੀਂ ਮੰਤਰੀ ਰਹੇ ਸੀਗੇ, ਆਪਣੀ ਮੰਤਰੀਸ਼ਿਪ 'ਚ ਕੀ ਕੀਤਾ ਸੀ ਤੁਸੀਂ? ਤੁਹਾਡੇ ਕੋਲ ਸਥਾਨਕ ਸਰਕਾਰਾਂ, ਲੋਕਲ ਗੌਰਮੈਂਟ ਸੀ ਤੁਹਾਡੇ ਕੋਲ, ਲੋਕਲ ਗੌਰਮੈਂਟ ਦੇ ਵਿੱਚ ਸਰਕਾਰ ਕੋਲ ਫੰਡ ਨਾ ਵੀ ਮਿਲਦੇ, ਆਪਣੇ ਫੰਡ ਤੁਹਾਡੇ ਬਥੇਰੇ ਹੈਗੇ ਸੀਗੇ, ਕੀ ਕੀਤਾ ਤੁਸੀਂ ਦੱਸ ਦਿਓ ਸਿਵਾਏ ਲੜਨ ਤੋਂ। ਕੁਛ ਬੰਦੇ ਜਿਹੜੇ ਹੁੰਦੇ ਨਾ ਜੀ, ਸਰਦਾਰ ਸੁਰਿੰਦਰ ਸਿੰਘ ਜੀ, ਉਹ ਵਿਹਲੇ ਨਹੀਂ ਫੱਬਦੇ, ਇਹ ਵਿਹਲਾ ਨਾ ਸਾਡਾ, ਇਹਨੂੰ ਹੱਕ ਕੁਰਸੀ 'ਤੇ ਬਿਠਾ ਦਿਓ, ਕਾਮਯਾਬ ਨਹੀਂ, ਵਿਹਲਾ ਜ਼ਿਆਦਾ ਕਾਮਯਾਬ ਆ। ਇਸ ਕਰਕੇ ਬਾਜਵਾ ਸਾਹਿਬ ਨੂੰ ਉਹਨਾਂ ਸਾਬਕਾ ਵਿਧਾਇਕਾਂ ਨੇ ਜਵਾਬ ਦਿੱਤਾ, ਟਵਿੱਟਰ ਟਿੱਟੀ ਹੋ ਗਈ, ਬਸ ਅਸੀਂ ਕੋਈ ਗੁਨਾਹ ਨਹੀਂ ਕੀਤਾ, ਕੋਈ ਮਾੜਾ ਕ੍ਰਮ ਨਹੀਂ ਕੀਤਾ, ਤੁਸੀਂ ਇੱਕ ਮਹੀਨੇ ਤੋਂ ਚੁੱਪ ਕਰਕੇ ਬੈਠੇ ਹੋ, ਕੋਈ ਜਨਤਕ ਮੁੱਦਾ ਦੱਸ ਦਿਓ ਤੁਸੀਂ ਉਠਾਇਆ ਹੋਵੇ। ਜਾਂਦੇ ਹੋ ਇੱਕ ਮੰਗ ਪੱਤਰ ਰਾਜਪਾਲ ਨੂੰ ਦੇ ਕੇ ਅਤੇ ਘਰ ਨੂੰ ਆ ਜਾਂਦੇ ਹੋ, ਤੁਸੀਂ ਜਾ ਕੇ ਸੌਂ ਜਾਂਦੇ ਮਾਂ ਸਰਾਂ ਦੇ ਕੇ। ਜੇ ਸਿੱਧੂ ਨੇ ਕੋਈ ਸ਼ੁਰੂਆਤ ਕੀਤੀ ਤਾਂ ਅਸੀਂ ਸਿੱਧੂ ਨਾਲ ਖੜ੍ਹੇ ਹਾਂ, ਸਿੱਧੂ ਸਾਨੂੰ ਜਿੱਥੇ ਵੀ ਕਹੇਗਾ ਅਸੀਂ ਉੱਥੇ ਪੁੱਜਾਂਗੇ, ਉੱਥੇ ਬਕਾਇਆ ਤੌਰ 'ਤੇ ਅਸੀਂ ਹਾਕਮ ਧਿਰ ਨੂੰ ਪਾਣੀ ਪੀ ਕੇ ਕੋਸਾਂਗੇ ਜੀ। ਤਾਂ ਇਸ ਦੇ ਵਿੱਚ ਮਾੜਾ ਕੀ ਹੈ ਪੱਟੀ ਜੀ? ਅਗਰ ਉਹਨਾਂ ਦੇ ਪੱਖ ਦੇਖੀਏ ਤਾਂ ਬਿਲਕੁਲ ਵਾਜਬ ਵੀ ਹੈ, ਉਹ ਕਹਿੰਦੇ ਕਿ ਤੁਸੀਂ ਜਿਹੜੇ ਸਮਾਗਮ, ਕਿਉਂਕਿ ਅਸੀਂ ਸਿੱਧੂ ਦੇ ਹਮਾਇਤੀ ਹਾਂ, ਸਿੱਧੂ ਦੇ ਨੇੜੇ ਹਾਂ, ਤਾਂ ਸਾਨੂੰ ਉੱਥੇ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈ। ਤਾਂ ਜਦੋਂ ਇਹ ਸਾਰਾ ਕੁਝ ਚੱਲਦਾ ਹੈ, ਜਿਹੜਾ ਤੁਹਾਡਾ ਫੰਕਸ਼ਨ ਹੈ ਉਹਦੇ 'ਚ ਅਸੀਂ ਇਨਵਾਈਟਿਡ ਨਹੀਂ, ਆਪ ਤੁਸੀਂ ਕੁਝ ਕਰਨਾ ਨਹੀਂ, ਤਾਂ ਫਿਰ ਸਾਡੀ, ਉਹਨਾਂ ਨੇ ਸਪੈਸ਼ਲ ਲਿਖਿਆ ਕਿ ਕਾਂਗਰਸ ਸਾਡੀ ਮਾਂ ਪਾਰਟੀ ਹੈ, ਅਤੇ ਅਗਰ ਅਸੀਂ ਇਸ ਵਾਸਤੇ ਜੇ ਕੁਛ ਉਪਰਾਲਾ ਕੀਤਾ ਅਤੇ ਆਪਦੇ ਬੂਤੇ 'ਤੇ ਇੰਨੇ ਵੱਡੇ ਇੰਨੇ ਬੰਦੇ ਇੰਨਾ ਇਕੱਠ ਜੇ ਖੜ੍ਹਾ ਕਰਤਾ, ਤੁਸੀਂ ਤਾਂ ਸਾਡੀ ਹੌਸਲਾ ਅਫਜ਼ਾਈ ਕਰੋ ਕਿ ਸਾਨੂੰ ਤਾਂ ਸਰਕਾਰ ਸੂਬਾ ਸਰਕਾਰ ਨੇ ਵੀ ਸਗੋਂ ਬੜੀਆਂ ਅੜਚਨਾ ਪਾਈਆਂ, ਪਰ ਫਿਰ ਵੀ ਅਸੀਂ 7-8 ਹਜ਼ਾਰ ਬੰਦਾ ਖੜ੍ਹਾ ਕਰ ਦਿੱਤਾ ਜੀ। ਬਿਲਕੁਲ ਠੀਕ ਹੈ ਉਹਨਾਂ ਨੇ, ਬਿਲਕੁਲ ਠੀਕ ਹੈ, ਫਿਰ ਉਹਦੇ ਉਸ ਗੜ 'ਚ ਜਾ ਕੇ ਕੀਤਾ ਵਾ, ਜਿੱਥੇ ਅੱਜ ਭਾਜਪਾ ਦੇ ਜਿਹੜੇ ਉਹ ਸਿੱਪਾ ਸਾਧ ਬਣੇ ਕੈਪਟਨ ਅਮਰਿੰਦਰ ਸਿੰਘ ਗਾੜਾ ਮਹਿਰਾਜ ਮਾਨ ਨੇ ਜਿਹੜਾ ਮਾਨਾਂ ਦਾ ਗੜ ਸੀ ਉੱਥੇ ਕੀਤਾ, ਅਤੇ ਸਿੱਧੂ ਨੇ ਸਿੱਧੂਆਂ ਦੇ ਗੜ 'ਚ ਕੀਤਾ। ਲੇਕਿਨ ਮਾਨ ਨਾਲੋਂ ਜੇ ਆਪਾਂ ਪੂਰਾ ਲੇਖਾ ਜੋਖਾ ਕਰੀਏ ਤਾਂ ਸਿੱਧੂ ਦੇ ਗੜ ਜੋ ਕੀਤਾ, ਸਿੱਧੂ ਜ਼ਿਆਦਾ ਕਾਮਯਾਬ ਹੋਇਆ।
मुद्दे भी उठाए, पानी पी पी के कुसिया भी सरकार नूं भी, केजरीवाल नूं भी कुसिया भी तू पंजाब जाके इत्थे जिहड़े गल्लां करदा वा 400 करोड़ दे जहाज दे उत्ते तू जी 10 लाख रुपया घंटा खर्चा पैंदा उहदे सफर करदा, तू पंजाब सरकार दे खजाने तों जा रहा वा, तू भलाई कित्थों कर रहा जी। हर मुद्दे ते सरकार नूं उहने घसीटिया, नवजोत सिंह सिद्धू ने माड़ा कुछ नहीं किया। ਇਹਦੇ ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਪ੍ਰਤਾਪ ਬਾਜਵੇ ਨੂੰ ਇਹਨਾਂ ਈਰਖਾ ਕਰਨ ਦੀ ਬਜਾਏ ਇਹ ਗੱਲ ਕਹਿਣਾ ਵੀ ਤੁਸੀਂ ਪ੍ਰਧਾਨ ਸੀਗੇ ਤੇ 78 ਤੋਂ 18 ਤੇ ਆ ਗਈ ਕਾਂਗਰਸ, 78 ਤੋਂ 18 ਤੇ ਸਿਰਫ ਕਾਂਗਰਸ ਜਿਹੜੀ ਆ ਉਹ ਇਸ ਕਰਕੇ ਨਹੀਂ ਆਈ, ਉਹ ਇਸ ਕਰਕੇ ਆਈ ਆ ਵੀ ਕਾਂਗਰਸ ਨੇ ਬੜੇ ਵਧੀਆ ਕੰਮ ਕੀਤੇ ਸੀ ਉਦੋਂ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਦੇ ਉੱਤੇ। ਧਰਮਸੋਤ ਦਾ ਕੰਮ ਕੀ ਸੀਗਾ, ਵਿਲਚੀਆਂ ਦਾ ਕੰਮ ਕੀ ਸੀਗਾ, ਬਕਾਇਦਾ ਤੌਰ 'ਤੇ ਜਿਹੜੇ ਜਿਹੜੇ ਇੱਕ ਫੜੇ ਗਏ ਸੀ ਹੋਰ MLA ਉਹਨਾਂ ਦਾ ਕੰਮ ਕੀ ਸੀਗਾ, ਸਭ ਕੁਛ ਸਾਹਮਣੇ ਆ ਗਿਆ ਨਾ। ਸਿੱਧੂ ਨੂੰ ਦੋਸ਼ੀ ਕਦੋਂ ਨਾ ਠਹਿਰਾਓ ਤੁਸੀਂ, ਸਿੱਧੂ ਵਾਕਿਆ ਪ੍ਰਧਾਨ ਸੀਗਾ, ਲਾਭ ਦਿੱਤਾ ਗਿਆ ਉਹਨੂੰ। ਜਿਹੜਾ ਨਵਾਂ ਪ੍ਰਧਾਨ ਬਣਾਇਆ ਗਿਆ ਜਿਹਦੀ ਤੁਸੀਂ ਰਾਜੇ ਵੜਿੰਗ ਦੀ ਗੱਲ ਕਰਦੇ ਹੋ, ਜਦੋਂ ਕਾਂਗਰਸ ਦਾ ਪ੍ਰਧਾਨ ਬਣਦਾ ਹਰ ਜ਼ਿਲ੍ਹੇ 'ਚ ਉਹਦਾ ਗਰਮ ਜੋਸ਼ੀ ਨਾਲ ਸਵਾਗਤ ਹੁੰਦਾ, ਉਹਦੀ ਤਾਜਪੋਸ਼ੀ ਦੇ ਵਿੱਚ ਹਰ ਜ਼ਿਲ੍ਹੇ 'ਚੋਂ ਲੋਕ ਆਉਂਦੇ ਨੇ। ਲੇਕਿਨ ਰਾਜਾ ਵੜਿੰਗ ਅਜਿਹਾ ਪ੍ਰਧਾਨ ਥਾਪਿਆ ਗਿਆ ਜਿਹਦੀ ਤਾਜਪੋਸ਼ੀ ਦੇ ਵਿੱਚ ਕੋਈ ਤਰੋ ਤਾਜ਼ਾ ਵੇਖਣ ਨੂੰ ਨਹੀਂ ਸੀ ਮਿਲੀ। ਇਸ ਕਰਕੇ ਅੱਜ ਵੀ ਪ੍ਰਧਾਨਗੀ ਤੇ ਅਗਲੇ ਮੁੱਖ ਮੰਤਰੀਸ਼ਿਪ ਦੀ ਤਿਆਰੀ ਪ੍ਰਤਾਪ ਬਾਜਵਾ ਕਰਨੇ। ਜੇ ਸਿੱਧੂ ਨੇ ਉੱਥੇ ਆਪਣੀ ਰੈਲੀ ਕਾਮਯਾਬ ਕੀਤੀ ਹੈ ਤੇ ਬਾਜਵੇ ਨੂੰ ਮਹਿਸੂਸ ਹੁੰਦਾ ਕਿ ਤੇ ਸਿੱਧੂ ਚਾਦ ਕਦਮ ਅੱਗੇ ਲੱਗ ਜਾਏ, ਕਿਉਂ ਇਹਦੀ ਹਾਈਕਮਾਂਡ 'ਚ ਅੱਗੇ ਕਾਫੀ ਚੜ੍ਹਤਾ, ਬਾਕੀ ਸਾਰਿਆਂ ਨੂੰ ਚੜ ਜਾਦੀ ਹੈ ਦੀ ਸਿੱਧੂ ਦੀ ਆਦਿ ਭਾਵ ਜਿਸ ਵੀ ਜਿਸ ਤਰੀਕੇ ਦਾ ਮਰਜ਼ੀ ਹੋਵੇ ਜੀ। ਜੀ ਖੈਰ ਪੱਟੀ ਜੀ, ਤੁਸੀਂ ਮੇਰੇ ਨਾਲ ਜੁੜੇ ਅਤੇ ਆਪਦੀ ਬੇਬਾ ਕਿਰਾਏ ਰੱਖੀ, ਬਹੁਤ ਬਹੁਤ ਧੰਨਵਾਦ ਮੇਰੇ ਨਾਲ ਜੁੜਨ ਦੇ ਲਈ। ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ। ਇਹ ਸੀ ਜਸਵੀਰ ਸਿੰਘ ਪੱਟੀ ਜੀ ਅਤੇ ਇਹ ਸੀ ਉਹਨਾਂ ਦਾ ਨਜ਼ਰੀਆ। ਕੱਲ੍ਹ ਫਿਰ ਮਿਲਾਂਗੇ ਕਿਸੇ ਹੋਰ ਖਬਰ 'ਤੇ ਨਜ਼ਰ ਲੈ ਕੇ, ਨਜ਼ਰੀਆ ਬਿਉਣ ਦਾ ਵੀ। ਤਦ ਤੱਕ ਦਿਓ ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।